ਜੀ ਸਤਿ ਸ਼੍ਰੀ ਅਕਾਲ ਅਤੇ ਨਾਲੇ ਜਿਹੜੀ ਤੁਹਾਡੀ ਹੁਣ ਡਿਊਟੀ ਬਣਦੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਉ ਇੱਦਾਂ ਉਂਗਲ ਮਾਰ ਕੇ ਨਾਲ ਹੀ ਬੈੱਲ ਆਈਕੋਨ ਬਣਿਆ ਹੋਇਆ ਘੰਟੀ ਜਿਹੀ ਉਹਦੇ 'ਤੇ ਵੀ ਮਾਰ ਦਿਉ ਕਿਉਂਕਿ ਜਦੋਂ ਕੋਈ ਨਵੀਂ ਚੀਜ਼ ਅਸੀਂ ਹੋਰ ਪਾਈ ਤਾਂ ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜੂ ਸੋ ਕਰ ਲਓ ਸਬਸਕ੍ਰਾਈਬ ਜਲਾਲਾਬਾਦ ਪੁਲਿਸ ਵੱਲੋਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਚਾਰੇ ਆਰੋਪੀਆਂ ਨੂੰ ਪੇਸ਼ ਕੀਤਾ ਗਿਆ ਹੈ ਜਿੱਥੇ ਇਹਨਾਂ ਲੋਕਾਂ ਦੇ ਸ਼ਿਕਾਰ ਹੋਏ ਹੋਰ ਲੋਕੀ ਅਦਾਲਤ ਵਿੱਚ ਆ ਪਹੁੰਚੇ ਤੇ ਮਾਨਯੋਗ ਅਦਾਲਤ ਵਿੱਚ ਇਨਸਾਫ ਦੀ ਗੁਹਾਰ ਜੱਜ ਸਾਹਿਬ ਮੂਹਰੇ ਲਗਾਈ ਸਰ ਇਹ ਤਾਂ ਅਸੀਂ ਕੱਲ੍ਹ ਅਸੀਂ ਐਡ ਸੁਣੀ ਸੀ ਚੱਲ ਰਹੀ ਟੀਵੀ 'ਤੇ ਕਿ ਇੱਥੇ ਕੋਈ ਹਰਪ੍ਰੀਤ ਪਰੂਥੀ ਐਡਵੋਕੇਟ ਹੈ ਨਾਲੇ ਪੱਤਰਕਾਰ ਜੀਤ ਦਾ ਉਹਨੂੰ ਵੀ ਪੁਲਿਸ ਨੇ ਅਰੈਸਟ ਕੀਤਾ ਅਤੇ ਉਹ ਮੇਰੇ ਨਾਲ ਵੀ ਉਹਨੇ ਬਲੈਕਮੇਲ ਹੀ ਪਿਛਲੇ 2019 ਵਿੱਚ ਕੀਤੀ ਸੀ ਮੈਨੂੰ ਫੋਨ 'ਤੇ ਬਲੈਕਮੇਲ ਕਰਦਾ ਸੀ ਅਤੇ ਮੈਂ ਉਹਦੀ ਨਾ ਸੁਣੀ ਕੋਈ ਵੀ ਗੱਲ ਪਰ ਇਹਨੇ ਕੋਈ ਜਨਾਨੀ ਨੂੰ ਭੇਜ ਕੇ ਮੇਰੇ 376 ਦਾ ਪਰਚਾ ਕਰਵਾਤਾ ਪਹਿਲਾਂ ਤਾਂ ਮੇਰੇ ਕੋਲ 20 ਲੱਖ ਮੰਗ ਕਰਦੇ ਸੀ ਹਰਪ੍ਰੀਤ ਪਰੂਥੀ ਫੋਨ ਕਰਕੇ ਜੀ ਫਿਰ ਮੇਰੇ ਰਿਸ਼ਤੇਦਾਰ ਸੱਜੇ ਯਾਰ ਦੋਸਤ ਆਏ ਅਤੇ ਇਹਨੇ ਕਿਹਾ ਵੀ ਮੈਂ 10 ਲੱਖ 'ਚ ਤੁਹਾਡਾ ਸੌਦਾ ਕਰਾ ਦਿੰਦਾ ਫੈਸਲਾ ਕਰਵਾ ਦਿੰਦਾ ਅਤੇ ਸਾਡੇ ਕੋਲ ਪੈਸੇ ਇੰਨੇ ਨਹੀਂ ਗਏ ਨਾ ਅਸੀਂ ਦੇਣੇ ਸੱਚੇ ਬੰਦੇ ਸੀ ਤਾਂ ਅਸੀਂ ਉਹ ਪੁਲਿਸ ਪ੍ਰਸ਼ਾਸਨ ਕੋਲ ਜਾ ਕੇ ਆਪਣੀ ਸਚਾਈ ਦੱਸੀ ਅਤੇ ਸਾਡਾ ਉੱਥੇ ਮਸਲਾ ਲਵਾਏ ਅੱਜ ਜਿਹੜਾ ਕੱਲ੍ਹ ਮੁਕੱਦਮਾ ਨੰਬਰ 31 ਬਰਖਲਾਫ ਰਾਜੋ ਹਰਪ੍ਰੀਤ ਗੁਲਸ਼ਨ ਪੰਕਜ ਸੋਨੀ ਵਗੈਰਾ 'ਤੇ ਦਰਜ ਰਜਿਸਟਰ ਹੋਇਆ ਸੀਗਾ ਅੱਜ ਇਹਨਾਂ ਨੂੰ ਮਾਨਯੋਗ ਰਵਨੀਤ ਕੌਰ SDGM ਜਲਾਲਾਬਾਦ ਦੀ ਕੋਰਟ 'ਚ ਅਸੀਂ ਪੇਸ਼ ਕੀਤਾ ਰਿਮਾਂਡ ਦੀ ਮੰਗ ਕੀਤੀ ਸੀਗੀ ਜੋ ਸਾਨੂੰ 5 ਮਾਰਚ ਤੱਕ ਮਾਨਯੋਗ ਕੋਰਟ ਨੇ ਇਹਨਾਂ ਦਾ ਪੁਲਿਸ ਰਿਮਾਂਡ ਦਿੱਤਾ ਅਤੇ ਅੱਗੇ ਇਹਨਾਂ ਕੋਲੋਂ ਇਨਵੈਸਟੀਗੇਸ਼ਨ ਕਰਾਂਗੇ ਸਰ ਰਿਮਾਂਡ ਮਿਲੇ ਇੱਕੋ ਮਾਮਲੇ ਮਿਲੇ ਕਿ ਹੋਰ ਮਾਮਲੇ ਲੋਕ ਪੇਸ਼ ਹੋਏ ਨੇ ਕੋਰਟ ਵਿੱਚ ਨਹੀਂ ਅਸੀਂ ਤਾਂ ਆਪਦੇ ਮੁਕੱਦਮੇ ਦੇ ਵਿੱਚ ਹੀ ਰਿਮਾਂਡ ਮੰਗਿਆ ਠੀਕ ਹੈ ਜੀ ਜੇ ਕੋਈ ਹੋਰ ਕੋਰਟ 'ਚ ਕੋਈ ਪੇਸ਼ ਹੋਇਆ ਹੋਵੇਗਾ ਉਹ ਆਪਦੀ ਫਰਿਆਦ ਲੈ ਕੇ ਪੇਸ਼ ਹੋਏ ਨੇ ਅਸੀਂ ਉਹਨਾਂ ਬਾਰੇ ਕੁਛ ਨਹੀਂ ਕਹਿ ਸਕਦੇ ਪੇਸ਼ ਹੋਏ ਨੇ ਹਾਂ ਆਪਣਾ ਆਪਦੀ ਫਰਿਆਦ ਲੈ ਕੇ ਲੋਕ ਕੋਰਟ 'ਚ ਪੇਸ਼ ਆਏ ਨੇ ਕੋਰਟ 'ਚ ਆਏ ਨੇ ਸਰ ਜੇਕਰ ਸੱਚ ਬੋਲਣਾ ਸੱਚ ਲਿਖਣਾ ਬਗਾਵਤ ਹੈ ਤਾਂ ਸਮਝੋ ਅਸੀਂ ਬਾਗੀ ਹਾਂ ਸੱਚ ਅਤੇ ਹੱਕ ਦੀ ਆਵਾਜ਼ ਦੁਨੀਆ ਦੇ ਹਰ ਕੋਨੇ ਕੋਨੇ ਦੀ ਗੱਲ ਪੰਜਾਬ TV ਕਰੇਗਾ ਸੱਚ ਦਾ ਖੁਲਾਸਾ ਤੁਸੀਂ ਦੇਖਦੇ ਰਹੋ ਪੰਜਾਬ TV ਸੱਚ ਅਤੇ ਹੱਕ ਦੀ ਆਵਾਜ਼